ਇਹ ਬੰਦ ਹੋ ਚੁੱਕਾ, ਇਸ ਚੀਜ਼ ਨੂੰ ਸਮਝ ਲਓਗੇ ਤਾਂ ਬੈਨੀਫਿਟ ਹੋਏਗਾ, ਨਹੀਂ ਤਾਂ ਆਪਦੇ ਲੱਖਾਂ ਰੁਪਈਆ ਖਰਾਬ ਕਰ ਲਓਗੇ। ਬੜੇ ਲੋਕ ਪੁਚਕਾਰਦੇ ਵੀ ਹੈ, ਬੜੇ ਇੱਜ਼ਤ ਨਾਲ ਕਮੈਂਟ ਲਿਖਦੇ ਆ, ਕੋਈ ਮੇਰੇ ਢਿੱਡ ਦੇ ਉੱਤੇ ਕਮੈਂਟ ਕਰੀ ਜਾਂਦਾ ਕਿ ਬਹੁਤ ਮੋਟਾ ਹੈ। ਲੋਕ ਮੇਰੇ ਕੋਲ ਆਉਂਦੇ ਸੀ ਪਹਿਲਾਂ, ਅੱਜ ਵੀ ਆਊਗੇ, ਮੈਂ ਉਹ ਫੜ ਕੇ ਕਰਾਂਗਾ ਕਿ ਮੈਂ ਕੁੱਟ ਖਾਣੀ ਲਵਾਂ ਕੋ। ਜਿਹੜੇ ਬੰਦੇ ਨੂੰ ਪੜ੍ਹਾਈ 'ਚ ਗੋਲਡ ਮੈਡਲ ਮਿਲਿਆ ਵਾ, ਜਿਹਦੇ 90-95% ਨੰਬਰ ਹੈ, ਜਿਹਦੇ 8-62 ਹੈ, ਉਹਦਾ ਵੀ ਵੀਜ਼ਾ ਰਿਫਿਊਜ਼ ਕਰ ਦਿੱਤਾ ਗਿਆ ਇਹ ਕਹਿ ਕੇ ਕਿ ਤੁਸੀਂ ਵਾਪਸ ਨਹੀਂ ਆਉਣਾ। ਤੁਹਾਨੂੰ ਰਸਤਾ ਦਿਖਾ ਰਹੇ ਹਾਂ ਕਿ ਇੱਕ ਇਹ ਵੀ ਰਸਤਾ ਹੈਗਾ ਜਿੱਧਰੋਂ ਕਾਮਯਾਬ ਹੋ ਸਕਦੇ ਹੋ, ਬਾਕੀ ਕਰਨੀ ਮੰਨਦੀ ਹੈ ਸਾਰਿਆਂ ਨੇ। ਜਿਹਦੀ ਗਰਾਰੀ ਫਸੀ ਕਨੇਡਾ ਦੇ ਆ, ਕਰ ਲਾ ਵੀ ਲਾ ਲਾ, ਚਾਰ ਦੋ ਦੋ ਚਾਰ ਚਾਰ ਵਾਰੀ ਲਾ ਲਾ। ਇੱਥੇ ਤਾਂ ਬੰਦਾ ਪਹਿਲਾਂ ਕਰਜ਼ਾ ਚੁੱਕ ਕੇ ਜਾਂਦਾ, ਮਕਾਨ ਵੇਚ ਕੇ ਜਾਂਦਾ, ਲੋਨ ਲੈ ਕੇ ਜਾਂਦਾ, ਕਿਹਦੇ ਕੋਲ ਅੱਜ ਦੀ ਡੇਟ ਦੇ ਵਿੱਚ 35-40 ਲੱਖ ਰੁਪਈਆ ਹੈਗਾ ਜੀ ਬੱਚਾ ਬਾਹਰ ਭੇਜਣ ਨੂੰ? ਕਨੇਡਾ ਜਿਸ ਤਾਦਾਦ ਦੇ ਨਾਲ ਵੀਜ਼ਾ ਦਿੰਦਾ ਸੀ ਅੱਜ ਨਹੀਂ ਦੇ ਰਿਹਾ। 28 ਲੱਖ ਐਪਲੀਕੇਸ਼ਨ ਹੈ ਉਹਨਾਂ ਦੇ ਕੋਲ, 10 ਲੱਖ ਐਪਲੀਕੇਸ਼ਨ ਸਟੂਡੈਂਟ ਦੀ ਹੈ। ਜੇ ਢਾਬੇ 'ਤੇ ਵੀ ਰੋਟੀ ਲੈਣ ਜਾਵਾਂਗੇ 10,000 ਬੰਦੇ ਦੀ, ਤਾਂ ਉੱਥੇ ਵੀ ਰੋਟੀ ਨਹੀਂ ਮਿਲਣੀ। ਹੁਣ ਜਿਨ੍ਹਾਂ ਦਾ ਕਨੇਡਾ ਨਾਲ ਕੋਈ ਲੈਣ ਦੇਣ ਹੀ ਨਹੀਂ ਹੈਗਾ, ਉਹ ਕਮੈਂਟ ਕਰਦੇ ਆ ਪੰਜਾਬ ਖਾਲੀ ਹੋ ਰਿਹਾ, ਸਾਰੇ ਬਾਹਰ ਜਾ ਰਹੇ ਨੇ, ਕੋਈ ਨਹੀਂ ਇੱਥੇ ਰਹਿ ਰਿਹਾ, ਤੂੰ ਤਾਲਾ ਕਿੱਥੋਂ ਲੈ ਗਿਆ? ਮੈਨੂੰ ਗਾਲ ਕੱਢਣ ਨਾ, ਮੈਨੂੰ ਮਾੜਾ ਚੰਗਾ ਬੋਲਣ ਨਾ, ਤੁਹਾਡਾ ਵੀਜ਼ਾ ਨਹੀਂ ਲੱਗ ਜਾਣਾ। ਜਿਹਦਾ ਵੀਜ਼ਾ ਨਹੀਂ ਲੱਗਾ ਕਹਿੰਦਾ ਚੋਰ ਠੱਗ। ਲੋਕ ਜੱਜ ਬਣਦੇ ਆ ਫੇਸਬੁੱਕ 'ਤੇ ਬੈਠ ਕੇ, ਫੈਸਲਾ ਦਿੰਦੇ ਆ, ਆਹ ਲਾ ਚੱਕ ਠੱਗ ਵਾਲੇ ਵਾਰਡ ਤੂੰ ਲੈ ਜਾ। ਕੋਈ ਠੱਗ ਕਦੀ ਫੇਸਬੁੱਕਾਂ ਦੇ ਆਉਂਦੇ ਹੁੰਦੇ ਆ? ਉਹ ਤਾਂ ਲੱਭਿਆ ਨਹੀਂ, ਲੱਭਦੇ ਹੁੰਦੇ। ਉਹਨਾਂ ਦੇ ਨਾਂ ਕੀ ਹੁੰਦੇ ਆ? ਨਿੰਮਾ, ਸ਼ਿੰਦਾ, ਰਾਜੂ, ਮੇਜਾ। ਜਿਹੜਾ ਬੰਦਾ ਕਹਿੰਦਾ ਉੱਥੇ ਕੁਛ ਨਹੀਂ ਹੈ, ਉਹਨੂੰ ਵੀ ਤੂੰ ਉੱਥੇ ਕਿਉਂ ਬੈਠਾ? ਵੀ ਤੂੰ ਵੀ ਆ ਜਾ ਵਾਪਸ ਸਵੇਰ ਨੂੰ। ਕਮੈਂਟ ਕਰਨਾ ਬੜਾ ਸੌਖਾ ਹੈ, ਕਿਸੇ ਨੂੰ ਠੱਗ ਕਹਿਣਾ ਬਹੁਤ ਸੌਖਾ ਹੈ। ਠੱਗੀ ਕਾਹਦੀ ਹੈ? ਪ੍ਰੋਬਲਮ ਕੀ ਹੈ? ਪੈਸੇ ਨਹੀਂ ਹੈਗੇ। ਹਰ ਸਮੱਸਿਆ ਦਾ ਹੱਲ ਹੈ, ਉਹਦੇ ਲਈ ਮਿਲਣਾ ਪੈਣਾ। ਮੈਨੂੰ ਤਾਂ ਢੰਗ ਪਤਾ, ਮੈਨੂੰ ਤਾਂ ਚੋਰ ਮੋਰੀ ਪਤਾ, ਤੁਹਾਨੂੰ ਵਾੜਨਾ ਕਿੱਧਰ ਦੀ ਹੈ, ਤੁਹਾਨੂੰ ਕਨੇਡਾ ਪਹੁੰਚਾਉਣਾ ਕਿੱਦਾਂ। ਕਿਸੇ ਨੂੰ ਵੀ ਭੇਜ ਸਕਦੇ ਹਾਂ, ਬਿਨਾਂ ਸ਼ਰਤ ਲਾਵੇ ਬੰਦਾ ਕੋਈ ਵੀ ਆ ਕੇ ਕਿ ਭਾਅ ਜੀ ਮੈਂ ਕਨੇਡਾ ਜਾਣਾ, ਮੇਰੇ ਕੋਲ ਪੈਸੇ ਹੈਗੇ ਆ, ਮੈਂ 6 ਮਹੀਨੇ ਸਾਲ ਟਿਕਣ ਲਈ ਵੀ ਤਿਆਰ ਹਾਂ, ਮੈਂ ਕਿਸੇ ਨੂੰ ਵੀ ਭੇਜ ਸਕਦਾ। ਲੋਕ ਇੱਥੇ ਨਹੀਂ ਰਹਿਣਾ ਚਾਹੁੰਦੇ, ਇੱਥੇ ਰੁਜ਼ਗਾਰ ਨਹੀਂ ਹੈਗਾ, ਛੋਟੇ ਕੰਮ ਸਾਡੇ ਲੋਕ ਨਹੀਂ ਕਰਦੇ, ਸਾਡੇ ਲੋਕਾਂ ਵਾਸਤੇ ਜਿਹੜੇ ਕੰਮ ਬਣੇ ਆ ਬਾਹਰ ਜਾ ਕੇ ਹੀ ਕਾਮਯਾਬ ਹੋ ਸਕਦੇ ਆ। ਜਗ੍ਹਾ ਜਗ੍ਹਾ 'ਤੇ ਦੇਖੋ ਜੀ, ਫੇਸਬੁੱਕ ਖੋਲ ਲਓ, ਇੰਸਟਾਗ੍ਰਾਮ ਖੋਲ ਲਓ, ਤੁਹਾਡੇ ਇੱਕੋ ਹੀ ਗੱਲ 'ਚ ਮਤਲਬ ਬਾਰ ਬਾਰ ਰਿਪੀਟ ਹੁੰਦੀ ਵੀ ਆ, ਕਨੇਡਾ ਬੰਦ, ਕਨੇਡਾ ਬੰਦ, ਇਹ ਚੱਕਰ ਕੀ ਹੈਗਾ ਜੀ? ਝੂਠ ਬੋਲਣਾ ਪਾਪ ਹੈ, ਸੱਚ ਬੋਲਣਾ ਪੈਣਾ। ਦੁਕਾਨਦਾਰੀ ਹੈ, ਜਿਹੜੀਆਂ ਫਾਈਲਾਂ ਫੜੀਆਂ ਉਹ ਰਿਫਿਊਜ਼ ਹੋ ਗਈਆਂ, ਲੋਕ ਆ ਕੇ ਵੀਜ਼ਾ ਮੰਗਦੇ ਆ, ਵੀਜ਼ਾ ਮਿਲਦਾ ਨਹੀਂ ਪਿਆ, 10-ਚੋਂ 9 ਵੀਜ਼ੇ ਰਿਫਿਊਜ਼ ਹੋ ਰਹੇ, ਇੱਕ ਵੀਜ਼ਾ ਲੱਗਦਾ ਪਿਆ, ਸਾਡੇ ਕੋਲ ਵੀ ਲੱਗ ਕੇ ਆ ਰਿਹਾ, ਇਹਨੂੰ ਕੀ ਕਹਾਂਗੇ? ਬੰਦ ਕਹਾਂਗੇ, ਖੁੱਲ੍ਹਾ ਕਹਾਂਗੇ? ਕਨੇਡਾ ਜਿਸ ਤਾਦਾਦ ਦੇ ਨਾਲ ਵੀਜ਼ਾ ਦਿੰਦਾ ਸੀ ਅੱਜ ਨਹੀਂ ਦੇ ਰਿਹਾ। 28 ਲੱਖ ਐਪਲੀਕੇਸ਼ਨ ਹੈ ਉਹਨਾਂ ਦੇ ਕੋਲ, 10 ਲੱਖ ਐਪਲੀਕੇਸ਼ਨ ਸਟੂਡੈਂਟ ਦੀ ਹੈ। ਕੀ 10 ਲੱਖ ਬੰਦਿਆਂ ਨੂੰ ਕਨੇਡਾ ਸਟੱਡੀ ਵੀਜ਼ਾ ਦੇ ਦੇਗਾ? 50,000 ਬੰਦੇ ਨੂੰ ਦੇਗਾ, ਲੱਖ ਨੂੰ ਦੇ ਦੇਗਾ? ਵੀਜ਼ਾ ਕਿੰਨਾ ਮਿਲਣਾ? 10%, ਕਿਉਂਕਿ ਜਦੋਂ ਕਿਸੇ ਜਗ੍ਹਾ ਦੇ ਉੱਤੇ ਡਿਮਾਂਡ ਬਹੁਤ ਜ਼ਿਆਦਾ ਵੱਧ ਜਾਂਦੀ ਹੈ ਔਰ ਸਪਲਾਈ ਨਹੀਂ ਹੋਏਗੀ ਤਾਂ ਕਾਲ ਪੈ ਜਾਂਦਾ ਚੀਜ਼ਾਂ ਦਾ। ਜੇ ਢਾਬੇ 'ਤੇ ਵੀ ਰੋਟੀ ਲੈਣ ਜਾਵਾਂਗੇ 10,000 ਬੰਦੇ ਦੀ, ਤਾਂ ਉੱਥੇ ਵੀ ਰੋਟੀ ਨਹੀਂ ਮਿਲਣੀ। ਪ੍ਰੀ ਪਲੈਨਡ ਨਹੀਂ ਸੀਗਾ ਕੈਨੇਡਾ ਨੂੰ ਕਿ ਸਾਡੇ ਨਾਲ ਇੱਦਾਂ ਹੋਏਗੀ, ਦੁਨੀਆ ਟੁੱਟ ਕੇ ਪੈ ਜਾਏਗੀ। ਇਹ ਨਸ਼ੇ ਨਾਲੋਂ ਵੱਧ ਹੋ ਗਿਆ ਪੰਜਾਬੀ ਵੀਰਾਂ ਦੇ ਨਾਲ। ਅੱਜ ਦੀ ਡੇਟ ਦੇ ਵਿੱਚ ਸਮੱਸਿਆ ਇਹ ਹੈ ਵੀ ਰੋਜ਼ਗਾਰ ਨਹੀਂ ਹੈਗਾ, ਪਹਿਲਾਂ ਕੰਮ ਨਹੀਂ ਹੈਗਾ, ਉੱਤੋਂ ਸੋਸ਼ਲ ਮੀਡੀਆ, ਹਰ ਕਿਸੇ ਦਾ ਭੈਣ ਭਰਾ ਕਨੇਡਾ ਦੇ ਵਿੱਚ ਚਲਾ ਗਿਆ ਕਰੋਨਾ 'ਚ, ਹਰ ਕਿਸੇ ਨੂੰ ਖਿੱਚਿਆ ਵੀ ਮੈਂ ਵੀ ਜਿੰਨੀ ਜਲਦੀ ਹੁੰਦਾ ਚਲੇ ਜਾਵਾਂ। ਜਾਣ ਵਾਲੇ ਲੋਕ ਬਹੁਤ ਜ਼ਿਆਦਾ ਨੇ, ਬੁਲਾਉਣ ਵਾਲੇ ਘੱਟ ਨੇ, ਇਸ ਕਰਕੇ ਅੰਬੈਸੀ ਵੱਲੋਂ 90% ਵੀਜ਼ਾ ਰਿਫਿਊਜ਼ ਕੀਤਾ ਜਾ ਰਿਹਾ। ਜਦੋਂ ਕੋਈ ਬੰਦਾ ਸਾਡੇ ਕੋਲ ਆਉਂਦਾ,
ਉਹ ਆ ਕੇ ਕਹਿੰਦਾ ਜੀ ਮੈਨੂੰ ਦੱਸੋ ਵੀਜ਼ਾ ਰਿਫਿਊਜ਼ ਕਿਉਂ ਹੋਇਆ ਮੇਰਾ। ਹੁਣ ਜਦੋਂ ਉਹਦੇ ਕੇਪ ਨੋਟ ਕਢਾਉਂਦੇ ਉਹਦੇ 'ਚੋਂ ਨਿਕਲਦਾ ਕੁਛ ਨਹੀਂ। ਹੁਣ ਜੇ ਇੱਥੇ ਤਾਂ ਗੱਲ ਰਹਿ ਗਈ ਬੰਦ ਦੀ, ਦਿੱਲੀ ਦੇ ਵਿੱਚ ਨੈਸ਼ਨਲ ਅਖਬਾਰਾਂ ਦੇ ਵਿੱਚ ਇਹ ਇਸ਼ੂ ਛਪ ਗਿਆ ਕਿ ਕੈਨੇਡਾ ਦਾ 50% ਵੀਜ਼ਾ ਰਿਫਿਊਜ਼ ਕਰਦੇ ਪਏ ਆ। ਜਿਹੜੇ ਬੰਦੇ ਨੂੰ ਪੜ੍ਹਾਈ 'ਚ ਗੋਲਡ ਮੈਡਲ ਮਿਲਿਆ ਵਾ, ਜਿਹਦੇ 90-95% ਨੰਬਰ ਹੈ, ਜਿਹਦੇ 8-62 ਹੈ, ਉਹਦਾ ਵੀ ਵੀਜ਼ਾ ਰਿਫਿਊਜ਼ ਕਰ ਦਿੱਤਾ ਗਿਆ ਇਹ ਕਹਿ ਕੇ ਕਿ ਤੁਸੀਂ ਵਾਪਸ ਨਹੀਂ ਆਉਣਾ। ਜੇ 50% ਭਾਰਤ ਦੇ ਵਿੱਚ ਵੀਜ਼ਾ ਰਿਫਿਊਜ਼ ਹੋ ਰਿਹਾ ਤਾਂ ਉਹ ਭਾਰਤ 'ਚ ਹੋ ਰਿਹਾ। ਅਤੇ ਜੇ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ 'ਚ ਮਸਾਂ ਹੀ 5-10% ਸਕਸੈਸ ਰੇਟ ਰਹਿ ਗਿਆ। ਲੋਕਾਂ ਨੂੰ ਹੋਰ ਰਸਤਾ ਚਾਹੀਦਾ, ਲੋਕ ਪੈਸੇ ਕਮਾਉਣ ਜਾਣਾ ਚਾਹੁੰਦੇ ਆ, ਲੋਕ ਇੱਥੇ ਨਹੀਂ ਰਹਿਣਾ ਚਾਹੁੰਦੇ, ਇੱਥੇ ਰੁਜ਼ਗਾਰ ਨਹੀਂ ਹੈਗਾ, ਛੋਟੇ ਕੰਮ ਸਾਡੇ ਲੋਕ ਨਹੀਂ ਕਰਦੇ। ਸਾਡੇ ਲੋਕਾਂ ਵਾਸਤੇ ਜਿਹੜੇ ਕੰਮ ਬਣੇ ਆ ਬਾਹਰ ਜਾ ਕੇ ਹੀ ਕਾਮਯਾਬ ਹੋ ਸਕਦੇ ਆ, ਕਿਉਂਕਿ ਸਾਡੇ ਜਿਹੜੇ ਭੈਣ ਭਰਾ ਪਹੁੰਚ ਗਏ ਹਰ ਕਿਸੇ ਦਾ, ਉਹ ਕਹਿੰਦਾ ਵੀ ਤੂੰ ਇੱਕ ਵਾਰੀ ਇੱਥੇ ਉੱਤਰ ਜਾ, ਬਾਕੀ ਦਾ ਕੰਮ ਅਸੀਂ ਕਰ ਲਾਂਗੇ। ਹੁਣ ਜਦੋਂ ਵੀਜ਼ਾ ਹੀ ਨਹੀਂ ਮਿਲਦਾ ਪਿਆ, ਕਿਸੇ ਦਾ 2 ਵਾਰੀ ਰਿਫਿਊਜ਼ ਆ, ਕਿਸੇ ਦਾ 4 ਵਾਰੀ ਰਿਫਿਊਜ਼ ਆ। ਹਜੇ ਤੱਕ ਜਿਹੜੇ ਵੀਜ਼ੇ ਰਿਫਿਊਜ਼ਲ ਵਾਲੇ ਸੀ ਉਹ ਮਿਲ ਜਾਂਦੇ ਸੀਗੇ, ਅੱਜ ਚੰਗੇ ਭਲੇ ਐਪਲੀਕੇਸ਼ਨ ਰਿਫਿਊਜ਼ ਹੋ ਰਹੀ ਹੈ। ਔਰ ਜਦੋਂ ਰਿਫਿਊਜ਼ ਹੁੰਦੀ ਹੈ 6-6 ਮਹੀਨੇ 8-8 ਮਹੀਨੇ ਲੱਗ ਜਾਂਦੇ ਆ, ਬੰਦੇ ਨੇ 20 ਲੱਖ ਰੁਪਇਆ ਪਹਿਲਾਂ ਹੀ ਤਾਰਿਆ ਹੁੰਦਾ ਵਾ। ਇਹ ਬੰਦ ਹੋ ਚੁੱਕਾ, ਇਸ ਚੀਜ਼ ਨੂੰ ਸਮਝ ਲਓਗੇ ਤਾਂ ਬੈਨੀਫਿਟ ਹੋਏਗਾ, ਨਹੀਂ ਤਾਂ ਆਪਦੇ ਲੱਖਾਂ ਰੁਪਈਆ ਖਰਾਬ ਕਰ ਲਓਗੇ। ਇਹ ਖੁੱਲ੍ਹਾ ਵਾ ਅੱਜ ਵੀ, ਅਸੀਂ ਵੀ 10% ਵੀਜ਼ਾ ਲੈ ਰਹੇ ਹਾਂ। ਵੀਜ਼ਾ ਕਿਹਨੂੰ ਮਿਲਦਾ ਪਿਆ? ਜਿਹਨੇ ਪੜ੍ਹਨ ਜਾਣਾ ਹੈ, ਔਰ ਪੜ੍ਹਨ ਵਾਲੇ ਦਾ 1 ਕਰੋੜ ਰੁਪਈਆ ਲੱਗਦਾ, ਉਹ 20 ਲੱਖ ਰੁਪਈਏ 'ਚ ਕੈਨੇਡਾ ਨਹੀਂ ਜਾਂਦਾ। ਪੜ੍ਹਨ ਵਾਲਾ ਬੱਚਾ ਉਹ ਜਿਹਨੇ ਦਾਖਲਾ ਯੂਨੀਵਰਸਿਟੀ 'ਚ ਲਿਆ, ਜਿਹੜਾ ਬੈਚਲਰ 'ਚ ਚੱਲਾ, ਮਾਸਟਰ 'ਚ ਚੱਲਾ। ਅਸੀਂ ਕਿਹੜੇ ਕੋਰਸ 'ਚ ਚੱਲੇ ਹਾਂ? ਅਸੀਂ ਡਿਪਲੋਮਾ ਲਿਆ। ਇਹ ਡਿਪਲੋਮੇ ਦਾ ਕੀ ਫਾਇਦਾ ਹੋਣਾ? ਕੋਈ ਫਾਇਦਾ ਨਹੀਂ ਹੋਣਾ। ਤੁਸੀਂ ਕੈਨੇਡਾ ਪਹੁੰਚ ਜਾਣਾ, ਤੁਹਾਨੂੰ ਵਰਕ ਪਰਮਿਟ ਮਿਲ ਜਾਣਾ, ਤੁਸੀਂ ਪੱਕੇ ਹੋਣ ਵਾਲੀ ਲੀਹ 'ਤੇ ਚੜ੍ਹੇ ਹੋ। ਇਹ ਚੀਜ਼ਾਂ ਅੱਜ ਬੰਦ ਹੋ ਗਈਆਂ ਵਾ। ਅੱਜ ਮੈਕਸੀਮਮ ਵੀਜ਼ਾ ਜਿਹੜਾ ਰਿਫਿਊਜ਼ ਹੋ ਰਿਹਾ ਉਹ ਡਿਪਲੋਮੇ ਦਾ ਹੋ ਰਿਹਾ। ਟੋਰੋਂਟੋ ਦੇ ਆਲੇ ਦੁਆਲੇ ਜਿੰਨੇ ਪ੍ਰਾਈਵੇਟ ਕਾਲਜਾਂ ਦੇ ਵਿੱਚ ਕੋਰਸ ਕਰਵਾਏ ਜਾਂਦੇ ਆ, ਜਿਹਨੂੰ PPP ਕਿਹਾ ਜਾਂਦਾ, ਸਰਕਾਰੀ ਕਾਲਜ ਦਾ ਜਿਹੜਾ ਕੈਂਪਸ ਹੁੰਦਾ, ਉਹਨਾਂ ਸਾਰਿਆਂ 'ਚ ਰਿਫਿਊਜ਼ਲਾਂ ਦੱਬ ਕੇ ਹੈ। ਚਾਹੁੰਦੇ ਹੋ ਕਿ ਵੀਜ਼ਾ ਲਵੇ ਲੱਗੇ ਤੁਹਾਡਾ, ਫਿਰ ਯੂਨੀਵਰਸਿਟੀ ਲੈਣੀ ਪੈਣੀ ਹੈ। ਯੂਨੀਵਰਸਿਟੀ ਦੀ ਫੀਸ $35,000-$40,000 ਹੈ। ਇੰਨੇ ਰੁਪਈਏ ਨਹੀਂ ਹੈਗੇ ਕਿ ਇੱਕ ਮਾਂ ਬਾਪ ਇੱਥੋਂ 30-35 ਲੱਖ ਰੁਪਏ ਲਾ ਕੇ ਭੇਜੇ, ਮੁੜ ਕੇ 4 ਸਾਲ ਕੋਈ ਨਹੀਂ ਪੜ੍ਹਾ ਸਕਦਾ। ਲੋਕ ਇੱਥੋਂ ਖੇਡ ਲੱਭੀ ਸੀ ਲੋਕਾਂ ਨੇ ਕਿ 2 ਸਾਲ ਪੜ੍ਹ ਲਿਆ, 2 ਸਾਲ ਤੋਂ ਬਾਅਦ ਉੱਥੇ ਕੰਮ ਕਰ ਲਾਂਗੇ। ਅੱਜ ਸਭ ਤੋਂ ਵੱਡੀ ਸਮੱਸਿਆ ਕਿ ਲੋਕਾਂ ਨੇ ਇਹਨੂੰ ਰੋਜ਼ਗਾਰ ਦਾ ਸਾਧਨ ਬਣਾ ਲਿਆ। ਇਹ ਜੈਨੂਅਨ ਜਿਹੜਾ ਬੰਦਾ ਪੜ੍ਹਨ ਜਾਏਗਾ ਉਹਨੂੰ ਵੀਜ਼ਾ ਮਿਲਣਾ। ਜੇ ਤੁਹਾਡੇ ਕੋਲ ਪੈਸੇ ਨਹੀਂ ਹੈਗੇ, ਤੁਸੀਂ 15-20 ਲੱਖ ਨਾਲ ਹੀ ਜਾਣਾ, ਫਿਰ ਤੁਸੀਂ ਹੋਰ ਕਿਸੇ ਮੁਲਕ 'ਚ ਜਾ ਸਕਦੇ ਹੋ। ਕੈਨੇਡਾ ਸਿਰਫ ਉਹਦੇ ਲਈ ਹੈ ਜਿਹੜਾ ਜੈਨੂਅਨ ਸਟੂਡੈਂਟ ਯੂਨੀਵਰਸਿਟੀ ਚੱਲਾ, ਔਰ ਯੂਨੀਵਰਸਿਟੀ ਵੀ ਉਹ ਜਿਹੜੀ ਸਰਕਾਰੀ ਹੈ। ਬਹੁਤ ਸਾਰੀਆਂ ਪ੍ਰਾਈਵੇਟ ਯੂਨੀਵਰਸਿਟੀਆਂ ਵੀ ਹੈ ਜਿਨ੍ਹਾਂ ਦੀਆਂ ਫੀਸਾਂ ਘੱਟ ਨੇ, ਜਿਨ੍ਹਾਂ ਦੇ ਵਿੱਚ ਅਗੇਨ ਉਹੀ ਕੰਮ ਸ਼ੁਰੂ ਹੋਇਆ ਤਾ ਵੀ ਇਹ ਬੱਚਾ ਇੱਥੋਂ ਪਹੁੰਚ ਗਿਆ, ਜਾ ਕੇ ਛੱਡਤੀ। ਚੰਗੀ ਯੂਨੀਵਰਸਿਟੀ 'ਚ ਦਾਖਲਾ ਲਓਗੇ ਤਾਂ ਖੁੱਲ੍ਹਾ, ਜੇ ਡਿਪਲੋਮਿਆਂ ਦੇ ਵਿੱਚ ਜਾਣਾ ਤਾਂ ਇਹ ਚੀਜ਼ ਬੰਦ ਹੈ। ਇਹ ਅੱਜ ਵੀ ਬੰਦ ਹੈ, ਇਹ ਸੌਖੀ ਹੁਣ ਸ਼ੁਰੂ ਨਹੀਂ ਹੁੰਦੀ। ਸੋ ਤੁਸੀਂ ਕਹਿੰਦੇ ਜੀ ਕੈਨੇਡਾ ਬੰਦ ਹੈ, ਲੋਕ ਇੰਨੀਆਂ ਵੀਡੀਓ ਬਣਾਉਂਦੇ ਆ, ਲੋਕ ਅੱਜ ਕੱਲ੍ਹ ਫੇਸਬੁੱਕ 'ਤੇ ਦੇਖ ਲਓ ਜੀ ਪਾਸਪੋਰਟ ਭਰੇ ਪਏ ਨੇ ਕਿ ਕੈਨੇਡਾ ਵੀਜ਼ਾ ਆ ਗਿਆ, ਕੈਨੇਡਾ ਵੀਜ਼ਾ ਆ ਗਿਆ, ਉਹ ਕਿੱਦਾਂ ਫਿਰ ਆਈ ਜਾਂਦੇ, ਕਿੱਦਾਂ ਦਿਖਾਉਂਦੇ ਪਏ ਇੰਨੇ ਨੇ ਕਿੱਥੇ ਕਿਹੜੇ ਵੀਜ਼ੇ ਜੀ? ਇਹ ਦੁਕਾਨਦਾਰੀ ਹੈ ਜੀ। ਤੁਸੀਂ ਕਹੋ ਜੀ ਵੀਜ਼ਾ ਨਹੀਂ ਆ ਰਿਹਾ, ਲੱਗਦਾ ਫਿਰ ਮੈਂ ਤੈਨੂੰ ਕਹੋ, ਤੇਰੇ ਕੋਲ ਕਿਉਂ ਆਵਾਂ? ਜਿਹੜਾ ਬੰਦਾ ਕਹੂਗਾ ਵੀਜ਼ਾ ਆ ਰਿਹਾ, ਜਿਹੜਾ ਦਿਖਾਊਗਾ, ਲੋਕਾਂ ਨੂੰ ਦਿਖਾਉਣੇ ਪੈ ਰਹੇ ਆ। ਦੇਖੋ ਜੇ ਤੁਸੀਂ ਵਪਾਰ ਕਰਦੇ ਹੋ, ਜੇ ਤੁਹਾਨੂੰ ਵਪਾਰ ਕਰਨਾ ਆਉਂਦਾ, ਫਿਰ ਦਿਖਾਉਣ ਦੀ ਕੀ ਲੋੜ ਪੈ ਗਈ ਤੁਹਾਨੂੰ? ਲਵਾਓ ਚੰਗੇ ਕਾਲਜਾਂ, ਚੰਗੀਆਂ ਯੂਨੀਵਰਸਿਟੀਆਂ। ਲੋਕ ਤਾਂ ਮੱਛੀ ਫੜਨ ਵਾਸਤੇ ਕੰਡਾ ਸੁੱਟਦੇ ਪਏ ਆ ਕਿ ਹਾਂ ਜੀ ਆ ਰਹੇ ਆ, ਜੀ ਆ ਰਹੇ, ਜ਼ਰੂਰ ਆ ਰਿਹਾ ਵੀਰ। ਵੀਜ਼ਾ ਕਿੱਦਾਂ ਆ ਰਿਹਾ? ਜਿਹਦੇ ਕੋਈ ਚੰਗਾ ਯੂਨੀਵਰਸਿਟੀ ਚੱਲਾ, ਜਿਹਦੇ ਮਾਂ ਬਾਪ ਕੋਲ ਪੈਸੇ ਹੈ। ਇੱਥੇ ਤਾਂ ਬੰਦਾ ਪਹਿਲਾਂ ਕਰਜ਼ਾ ਚੁੱਕ ਕੇ ਜਾਂਦਾ, ਮਕਾਨ ਵੇਚ ਕੇ ਜਾਂਦਾ, ਲੋਨ ਲੈ ਕੇ ਜਾਂਦਾ। ਕਿਹਦੇ ਕੋਲ ਅੱਜ ਦੀ ਡੇਟ ਦੇ ਵਿੱਚ 35-40 ਲੱਖ ਰੁਪਈਆ ਹੈਗਾ ਜੀ ਬੱਚਾ ਬਾਹਰ ਭੇਜਣ ਨੂੰ? 4 ਸਾਲ ਦੀ ਪੜ੍ਹਾਈ ਲੈਣੀ ਪੈਣੀ ਡਿਗਰੀ 'ਚ। ਜੇ ਕਿਸੇ ਦਾ ਇੱਕਾ ਦੁੱਕਾ ਵੀਜ਼ਾ ਆ ਵੀ ਗਿਆ, ਮੈਂ ਕਹਿੰਦਾ ਨਹੀਂ, ਚਲੋ ਕਈ ਵਾਰੀ ਤੁੱਕਾ ਲੱਗ ਜਾਂਦਾ ਬੰਦੇ ਦਾ, ਇਹਦਾ ਮਤਲਬ ਇਹ ਨਹੀਂ ਕਿ ਸਾਰਿਆਂ ਦੇ ਆ ਜਾਣੇ।
ਵੀਜ਼ਾ ਜ਼ਰੂਰ ਆ ਰਿਹਾ 5%, 10%, 100 ਮਗਰ 5 ਵੀਜ਼ੇ ਹੈ, 6 ਵੀਜ਼ੇ ਹੈ, 7 ਵੀਜ਼ੇ ਹੈ, 100 ਮਗਰ 90 ਵੀਜ਼ੇ ਨਹੀਂ ਹੈਗੇ। ਤੁਸੀਂ ਇੰਨੀ ਸਟੇਟਮੈਂਟ ਦਿੱਤੀ ਹੈ ਜੀ, ਇੱਧਰ ਇਹ ਸੁਣ ਕੇ ਤਾਂ ਲੋਕ ਤੁਹਾਡੇ ਤੋਂ ਵੀ ਨਹੀਂ ਆਉਣਗੇ ਜੀ ਕੈਨੇਡਾ ਲਈ, ਮਤਲਬ ਤੁਸੀਂ ਵੀ ਕੈਨੇਡਾ ਬੰਦ ਕਰਤਾ, ਤੁਸੀਂ ਲਾ ਫੜੋਗੇ ਨਹੀਂ ਵੀਜ਼ੇ? ਕੀ ਕਰਾਂ ਫੜ ਕੇ, ਲੋਕ ਮੇਰੇ ਕੋਲ ਆਉਂਦੇ ਸੀ ਪਹਿਲਾਂ, ਅੱਜ ਵੀ ਆਊਗੇ, ਮੈਂ ਉਹ ਫੜ ਕੇ ਕਰਾਂਗਾ ਕਿ ਮੈਂ ਕੁੱਟ ਖਾਣੀ ਲਵਾਂ ਕੋ। ਬੰਦਾ ਆ ਕੇ ਕਹਿੰਦਾ ਮੈਨੂੰ ਰਿਜ਼ਲਟ ਦਿਓ, ਲਿਆਓ ਵੀਜ਼ਾ ਲਵਾ ਕੇ ਦਿਓ। ਅਲੱਗ ਕਹਿੰਦਾ ਲਓ ਜੀ ਮੇਰੇ ਕੋਲ 4 ਰੁਪਈਏ ਵੱਧ ਲੈ ਲਓ, ਮੇਰਾ ਕੰਮ ਕਰਾ ਦਿਓ। ਇਹ ਵੀਜ਼ਾ ਮੈਂ ਤਾਂ ਨਹੀਂ ਦੇਣਾ, ਇਹ ਕੈਨੇਡਾ ਅੰਬੈਸੀ ਨੇ ਦੇਣਾ ਨਾ, ਮੈਂ ਕਿੱਥੋਂ ਵੀਜ਼ਾ ਲਿਆ ਕੇ ਦਿਆਂ ਉਹਨੂੰ। ਅਤੇ ਤੁਸੀਂ ਹੁਣ ਤੁਸੀਂ ਕਹਿੰਦੇ ਕੈਨੇਡਾ ਬੰਦ ਹੋ ਗਿਆ, ਤਾਂ ਹੁਣ ਤੁਹਾਡੀ ਕੀ ਰਾਏ ਹੈ ਕਿ ਜਿਹੜਾ ਸਟੂਡੈਂਟ ਹੈਗਾ ਜਿਹੜਾ ਇੱਥੇ ਬੈਠਾ ਹੋਇਆ ਜੀ, ਉਹਨੂੰ ਕੀ ਕਰਨਾ ਚਾਹੀਦਾ, ਮਤਲਬ ਬਹਿ ਜਾਵੇ ਚੁੱਪ ਕਰਕੇ ਜਾਂ ਕੋਈ ਹੋਰ ਆਪਸ਼ਨ ਹੈਗੀ ਹੈ? ਇਹ ਕਾਰੋਬਾਰ ਹੈ ਸਾਡਾ ਵੀ, ਅਗਲੇ ਦਾ ਵੀ ਹੈ, ਢਿੱਡ ਲੱਗਾ ਮੈਨੂੰ ਵੀ ਲੱਗਾ, ਅਗਲਿਆਂ ਨੂੰ ਵੀ ਲੱਗਾ, ਹਰ ਬੱਚੇ ਨੇ ਰੋਟੀ ਖਾਣੀ ਹੈ। ਜੇ ਕੰਮ ਇੱਕ ਜਗ੍ਹਾ ਨਹੀਂ ਹੋ ਰਿਹਾ ਅਸੀਂ ਦੂਜੀ ਜਗ੍ਹਾ ਜਾਂਦੇ ਹਾਂ, ਜੇ ਦੂਜੀ ਜਗ੍ਹਾ ਨਹੀਂ ਹੋ ਰਿਹਾ ਅਸੀਂ ਤੀਜੀ ਜਗ੍ਹਾ ਜਾਂਦੇ ਹਾਂ। ਹੌਸਲਾ ਹਾਰਨ ਨਾਲ ਕੁਛ ਨਹੀਂ ਹੋਣਾ, ਜੇ ਅੱਜ ਤੁਹਾਨੂੰ ਕੈਨੇਡਾ ਨੇ ਵੀਜ਼ਾ ਨਹੀਂ ਦਿੱਤਾ ਤਾਂ ਕਿਸੇ ਹੋਰ ਪਾਸੇ ਚਲੇ ਜਾਓ। ਮਕਸਦ ਕੀ ਸੀਗਾ? ਬਾਹਰ ਜਾ ਕੇ ਸੈਟਲ ਹੋਣਾ, 4 ਪੈਸੇ ਕਮਾਉਣਾ, ਕੋਈ ਜ਼ਿੰਦਗੀ ਦੇ ਵਿੱਚ ਕਾਮਯਾਬ ਹੋ ਜਾਂਗੇ। ਜੇ ਕੈਨੇਡਾ ਵੀਜ਼ਾ ਸਵੇਰ ਨੂੰ ਬੰਦ ਕਰ ਦੂਗਾ ਮਤਲਬ ਥੋੜ੍ਹੀ ਤੁਸੀਂ ਜੀਣਾ ਛੱਡ ਦਿਓਗੇ ਯਾਰ। ਅੱਜ ਆਸਟ੍ਰੇਲੀਆ ਬੜੀ ਵਧੀਆ ਓਪਰਚੁਨਿਟੀ ਹੈ, ਆਸਟ੍ਰੇਲੀਆ ਦੇ ਵਿੱਚ ਪੈਸੇ ਘੱਟ ਲੱਗਦੇ ਆ, ਪੈਸੇ ਬਾਅਦ 'ਚੋਂ ਦੇਣੇ ਆ, 5-7 ਲੱਖ ਰੁਪਏ ਬੰਦਾ ਮਹੀਨਾ ਕਮਾ ਲੈਂਦਾ। ਆਸਟ੍ਰੇਲੀਆ ਦੇ ਵਿੱਚ ਮਿਨੀਮਮ ਲੇਬਰ ਦਾ ਰੇਟ $35-40 ਘੰਟੇ ਦਾ, ਕੈਨੇਡਾ 'ਚ $14-15 ਤੋਂ ਬੰਦਾ ਟੱਪਦਾ ਹੀ ਨਹੀਂ। ਅੱਜ ਬੇਰੁਜ਼ਗਾਰੀ ਕੈਨੇਡਾ 'ਚ ਵੱਧਦੀ ਪਈ ਹੈ, ਜੇ ਉਹਦਾ ਕੰਪੈਰੀਜ਼ਨ ਦੇਖਦੇ ਹਾਂ, ਅੱਜ ਆਸਟ੍ਰੇਲੀਆ ਦੇ ਵਿੱਚ ਬੰਦਿਆਂ ਦੀ ਲੋੜ ਹੈ। ਹਰ ਰੋਜ਼ ਸਟੇਟਮੈਂਟ ਆ ਰਹੀ ਹੈ, ਕਿਤੇ ਕਿਹਾ ਜਾਂਦਾ ਸੀ 4 ਲੱਖ ਬੰਦਾ ਚਾਹੀਦਾ, ਕਿਤੇ ਆ ਗਿਆ 5 ਲੱਖ ਲੋਕ ਚਾਹੀਦੇ ਨੇ। ਆਸਟ੍ਰੇਲੀਆ ਨੂੰ ਇੱਕ ਚੀਜ਼ ਸਮਝ ਲੱਗਦੀ ਹੈ ਕਿ ਯੰਗ ਲੋਕ ਲੈਣੇ ਆ, ਆਸਟ੍ਰੇਲੀਆ ਹਰ ਕਿਸੇ ਦੀ ਫਾਈਲ ਨਹੀਂ ਲੈਂਦਾ, ਆਸਟ੍ਰੇਲੀਅਨ ਅੰਬੈਸੀ 'ਚ ਉਹੀ ਫਾਈਲ ਲੱਗਦੀ ਹੈ ਜਿਹੜੇ ਬੱਚੇ ਦੇ ਚੰਗੇ ਨੰਬਰ ਹੈ, ਜਿਹਦੀ ਪੜ੍ਹਾਈ 'ਚ ਜ਼ਿਆਦਾ ਗੈਪ ਨਹੀਂ ਹੈਗਾ। ਆਸਟ੍ਰੇਲੀਆ ਨੂੰ ਸਿਰਫ ਕਰੀਮ ਚਾਹੀਦੀ ਹੈ। ਜੇ ਤੁਹਾਨੂੰ ਪੜ੍ਹਾਈ ਛੱਡੇ 2-4-5 ਸਾਲ ਹੋ ਗਏ ਆ, ਇਹ ਵੀਜ਼ੇ ਦੇ ਚਾਂਸ ਘੱਟ ਜਾਣੇ ਆ ਤੁਹਾਡੇ, ਅਸੀਂ ਪੈਸੇ ਬਾਅਦ 'ਚੋਂ ਲੈਂਦੇ ਹਾਂ, ਤੁਹਾਨੂੰ ਰਸਤਾ ਦਿਖਾ ਰਹੇ ਹਾਂ ਕਿ ਇੱਕ ਇਹ ਵੀ ਰਸਤਾ ਹੈਗਾ ਜਿੱਧਰੋਂ ਕਾਮਯਾਬ ਹੋ ਸਕਦੇ ਹੋ। ਬਾਕੀ ਕਰਨੀ ਮੰਨਦੀ ਹੈ ਸਾਰਿਆਂ ਨੇ, ਜਿਹਦੀ ਗਰਾਰੀ ਫਸੀ ਕੈਨੇਡਾ ਦੇ ਆ, ਕਰ ਲਾ ਵੀ ਲਾ ਲਾ, 4-2-2-4-4 ਵਾਰੀ ਲਾ ਲਾ, ਜਦੋਂ ਵੀਜ਼ਾ ਨਹੀਂ ਲੱਗਾ ਫਿਰ ਕੀ ਕਰਨਾ? ਜਦੋਂ ਮੈਂ ਕਹਿੰਦਾ ਬੰਦ ਹੋ ਗਿਆ, ਲੋਕ ਨੈਗੇਟਿਵ ਕਮੈਂਟ 'ਤੇ ਆ ਜਾਂਦੇ ਆ ਕਿ ਤੂੰ ਤਾਲਾ ਕਿੱਥੋਂ ਲੈ ਗਿਆ, ਮੈਨੂੰ ਗਾਲ ਕੱਢਣਾ, ਮੈਨੂੰ ਮਾੜਾ ਚੰਗਾ ਬੋਲਣਾ, ਤੁਹਾਡਾ ਵੀਜ਼ਾ ਨਹੀਂ ਲੱਗ ਜਾਣਾ। ਜਿਹਦਾ ਵੀਜ਼ਾ ਰਿਫਿਊਜ਼ ਹੋਇਆ ਵਾ ਉਹਨੂੰ ਮੇਰੀ ਗੱਲ ਸਮਝ ਲੱਗਦੀ ਹੈ। ਅਸੀਂ ਇਹ ਵੀਡੀਓ ਕਿਉਂ ਬਣਾਉਂਦੇ ਹਾਂ? ਅਸੀਂ ਇੱਕ ਸਟੂਡੈਂਟ ਤੱਕ ਆਪਦਾ ਸੁਨੇਹਾ ਪਹੁੰਚਾਉਣਾ ਚਾਹੁੰਦੇ, ਇੱਕ ਮਾਂ ਬਾਪ ਤੱਕ ਆਪਦੀ ਗੱਲ ਪਹੁੰਚਾਉਣਾ ਚਾਹੁੰਦੇ ਹਾਂ। ਹੁਣ ਸਾਰਿਆਂ ਨੇ ਤਾਂ ਨਹੀਂ ਨਾ ਕੈਨੇਡਾ ਚਲੇ ਜਾਣਾ, ਇੱਥੇ ਵੀ ਤਾਂ ਰਹਿਣਾ ਨਾ ਦੁਨੀਆ ਨੇ। ਹੁਣ ਜਿਨ੍ਹਾਂ ਦਾ ਕੈਨੇਡਾ ਨਾਲ ਕੋਈ ਲੈਣ ਦੇਣ ਹੀ ਨਹੀਂ ਹੈਗਾ, ਉਹ ਕਮੈਂਟ ਕਰਦੇ ਆ ਪੰਜਾਬ ਖਾਲੀ ਹੋ ਰਿਹਾ, ਸਾਰੇ ਬਾਹਰ ਜਾ ਰਹੇ ਨੇ, ਕੋਈ ਨਹੀਂ ਇੱਥੇ ਰਹਿ ਰਿਹਾ, ਇੱਥੇ ਕੀ ਕਰਨਾ ਕੀ ਹੈ ਮੈਨੂੰ ਦੱਸੋ ਰਹਿ ਕੇ ਤੁਸੀਂ। ਨਾਲੇ ਜਿਹੜੇ ਕੈਨੇਡਾ ਰਹਿੰਦੇ ਜੀ ਉਹ ਵੀ ਕਮੈਂਟ ਕਰਦੇ, ਮੈਂ ਕਈ ਪ੍ਰੋਫਾਈਲਾਂ ਚੈੱਕ ਕਰਦਾ ਜੀ, ਜਿਹੜੇ ਕੈਨੇਡਾ ਬੈਠੇ ਹੋਏ ਜੀ, ਜਦੋਂ ਕੈਨੇਡਾ ਦੀ ਵੀਡੀਓ ਆਉਂਦੀ ਨਾ ਕੈਨੇਡਾ ਚਲੇ ਆਓ, ਜਾਂ ਅਸੀਂ ਆਸਟ੍ਰੇਲੀਆ ਨੂੰ ਪ੍ਰਮੋਟ ਕਰਦੇ ਆ, ਉੱਥੇ ਜਿਹੜੇ ਆਸਟ੍ਰੇਲੀਅਨ ਹੈਗੇ ਆ, ਮਤਲਬ ਇੱਕ ਫੋਨ ਮੈਨੂੰ ਆਇਆ ਜੀ, ਮੈਂ ਤੁਹਾਨੂੰ ਦਿਲੋਂ ਦੱਸਣ ਲੱਗਾ ਜਦਕਿ ਮੇਰਾ ਬੰਦਾ ਨਹੀਂ ਵੀਡੀਓ ਦੇ ਵਿੱਚ ਦੱਸਣਾ, ਮੈਂ ਤੁਹਾਨੂੰ ਕਰਾਂ, ਆਸਟ੍ਰੇਲੀਆ ਤੋਂ ਭਾਈ ਸਾਹਿਬ ਦਾ ਫੋਨ ਆ ਰਿਹਾ ਕਿ ਤੂੰ ਸਾਰੇ ਬੰਦੇ ਨੂੰ ਆਸਟ੍ਰੇਲੀਆ ਭੇਜ ਦੇਣਾ, ਆਸਟ੍ਰੇਲੀਆ 'ਚ ਹੈ ਕੀ, ਇੱਥੇ ਸਾਨੂੰ ਪੁੱਛ, ਅਸੀਂ ਇੰਨੇ ਚਿਰ ਤੋਂ ਇੱਥੇ ਆਏ ਹਾਂ। ਮੇਰਾ ਮਨ ਕਰਦਾ ਸੀ ਮੈਨੂੰ ਜਵਾਬ ਦੇਵਾਂ ਭਰਾ ਤੈਨੂੰ ਇੰਨਾ ਹੀ ਤੰਗ ਆ ਤਾਂ ਇੱਕ ਵਾਰੀ ਇੰਡੀਆ ਜਾ ਜਾ, ਮਤਲਬ ਇੰਨੇ ਪਰੇਸ਼ਾਨ ਆ। ਸੜਦੇ ਆ ਅਗਲੇ ਨੂੰ ਹੁੰਦਾ ਵੀ ਅਸੀਂ ਇੱਥੇ ਔਖੇ ਸੌਖੇ ਪਹੁੰਚੇ, ਕੋਈ ਵਿਆਹ ਕਰਾ ਕੇ ਗਿਆ, ਕੋਈ ਕਾਗਜ਼ ਜਾਲੀ ਲਾ ਕੇ ਚਲਾ ਗਿਆ, ਕਿਸੇ ਤਰੀਕੇ ਅਗਲਾ ਕਹਿੰਦਾ ਜਗਾੜ ਲਾ ਕੇ ਆ ਗਏ, ਇਹ ਕਿੱਦਾਂ ਵੀਜ਼ਾ ਲੈ ਕੇ ਆ ਗਏ, ਲੋਕਾਂ ਕੋਲ ਹਜਮ ਹੀ ਨਹੀਂ ਹੁੰਦਾ। ਜਿਹੜਾ ਬੰਦਾ ਕਹਿੰਦਾ ਉੱਥੇ ਕੁਛ ਨਹੀਂ ਹੈ, ਉਹਨੂੰ ਕਹੋ ਵੀ ਤੂੰ ਉੱਥੇ ਕਿਉਂ ਬੈਠਾ, ਵੀ ਤੂੰ ਵੀ ਆ ਜਾ ਵਾਪਸ ਸਵੇਰ ਨੂੰ। ਕਮੈਂਟ ਕਰਨਾ ਬੜਾ ਸੌਖਾ, ਕਿਸੇ ਨੂੰ ਠੱਗ ਕਹਿਣਾ ਬਹੁਤ ਸੌਖਾ, ਠੱਗੀ ਕਾਹਦੀ ਹੈ, ਪੈਸੇ ਲੈਣੇ ਬਾਅਦ 'ਚੋਂ ਹੈ। ਜਦੋਂ ਤੁਸੀਂ ਕਿਸੇ ਦੀ ਗੱਲ ਨਾ ਸੁਣੋ ਤੁਸੀਂ ਠੱਗ ਹੋ ਜਾਂਦੇ ਹੋ। ਲੋਕ ਸਾਨੂੰ ਫੋਨ ਕਰਦੇ, ਅਸੀਂ ਫੋਨ ਨਹੀਂ ਚੁੱਕਦੇ ਕਿਉਂਕਿ ਸਾਡੇ ਕੋਲ ਹਜ਼ਾਰਾਂ ਹੀ ਕਾਲਾਂ ਆਉਂਦੀਆਂ ਰੋਜ਼ ਦੀਆਂ,
ਕੰਮ ਕਰਾਂਗੇ ਅਸੀਂ ਜਾਂ ਲੋਕਾਂ ਦੇ ਫੋਨ ਸੁਣਾਂਗੇ। ਇਹ ਬੜੀ ਵੱਡੀ ਵਾਕਈ ਪਰੇਸ਼ਾਨੀ ਹੈ ਜੀ, ਕਈ ਵਾਰੀ ਤੁਹਾਨੂੰ ਕਾਲ ਆਉਂਦੀ, ਸਾਨੂੰ ਕਮੈਂਟ ਵੀ ਆਇਆ ਕਿ ਕਾਲ ਆ ਤਾਂ ਵੀ ਕਾਲ ਚੱਕਦੇ ਨਹੀਂ ਗੇ ਜੀ, ਕਾਲ ਨੰਬਰ ਦੇ ਦਿੱਤਾ ਚੱਕਦੇ ਨਹੀਂ, ਕੀ ਕਰਾਂ ਕਾਲ ਚੁੱਕ ਕੇ ਜੀ, ਜਹਾਜ਼ ਦਾ ਐਡਰੈਸ ਦੇ ਦੇਵਾਂ ਕਿ ਆਹ ਫਲਾਣੀ ਜਗ੍ਹਾ ਜਹਾਜ਼ ਖੜਾ, ਉਸ ਜਹਾਜ਼ 'ਚ ਬਹਿ ਜਾਓ। ਤੁਸੀਂ ਮੈਨੂੰ ਫੋਨ ਕਰਕੇ ਕੀ ਪੁੱਛਣਾ ਚਾਹੁੰਦੇ ਹੋ? ਉਹ ਭਾਈ ਬਾਹਰ ਜਾਣਾ, ਤੂੰ ਤੇਰੇ ਕੋਲ ਆਈਲੈਟ ਹੈਗੀ, ਤੇਰੇ ਨੰਬਰ ਹੈਗੇ ਨਹੀਂ ਹੈਗੇ, ਪਹਿਲਾਂ ਰਿਫਿਊਜ਼ ਆ, ਕਿਉਂ ਰਿਫਿਊਜ਼ ਹੈ, ਬਹਿ ਕੇ ਗੱਲ ਹੋਣੀ ਹੈ। ਸਾਡਾ ਜਲੰਧਰ ਦਫ਼ਤਰ ਹੈ, ਅੰਮ੍ਰਿਤਸਰ ਹੈ, ਚੰਡੀਗੜ੍ਹ ਹੈ, ਮੋਹਾਲੀ ਹੈ, ਚਾਰ ਦਫ਼ਤਰ ਹੈ ਸਾਡੇ। ਸਾਡੇ ਦਫ਼ਤਰ ਸਵੇਰੇ 10 ਵਜੇ ਖੁੱਲ੍ਹ ਜਾਂਦੇ ਆ, ਸ਼ਾਮੀ 6 ਵਜੇ ਤੱਕ ਦਫ਼ਤਰ ਖੁੱਲ੍ਹੇ ਆ। ਦਫ਼ਤਰਾਂ ਦੇ ਵਿੱਚ ਮੁਲਾਜ਼ਮ ਬੈਠੇ ਆ, ਮੈਂ ਵੀ ਬੈਠਾ, ਜਿਹੜਾ ਬੰਦਾ ਆਉਂਦਾ ਉਹਨੂੰ ਸਮਝਾਈਦਾ। ਲੋਕਾਂ ਨੇ ਫੋਨ ਦੇ ਉੱਤੇ ਬਾਹਰ ਜਾਣ ਦਾ ਸਿਸਟਮ ਬਣਾ ਲਿਆ ਕਿ ਫੋਨ 'ਤੇ ਥੋੜ੍ਹੀ ਮੈਂ ਵੀਜ਼ਾ ਲੱਗ ਦੂੰਗਾ। ਫੋਨ 'ਤੇ ਲੋਕ ਇਨਫੋਰਮੇਸ਼ਨ ਚਾਹੁੰਦੇ ਆ। ਹਜ਼ਾਰਾਂ ਹੀ ਵੀਡੀਓ ਪਈਆਂ ਮੇਰੀਆਂ ਯੂਟਿਊਬ 'ਤੇ, ਤੁਸੀਂ ਵੀਡੀਓ ਦੇਖ ਲਓ, ਤੁਹਾਨੂੰ ਸਾਰੀਆਂ ਚੀਜ਼ਾਂ ਸਮਝ ਲੱਗ ਜੂਗੀਆਂ। ਹੁਣ ਜੇ ਕਹੋ ਵੀ ਹਰ ਇਕੱਲੇ ਇਕੱਲੇ ਬੰਦੇ ਦਾ ਮੈਂ ਕਿੰਨੇ ਫੋਨ ਸੁਣ ਲਵਾਂ, ਮੇਰੇ ਆਪ ਦੇ ਪੇਜਾਂ ਦੇ ਉੱਤੇ 20 ਲੱਖ ਤੋਂ ਉੱਤੇ ਫੋਲੋਅਰ ਨੇ। ਤੁਸੀਂ ਸਾਡੀ ਪ੍ਰਮੋਸ਼ਨ ਕਰਦੇ ਹੋ, ਹਜ਼ਾਰਾਂ ਹੀ ਲੋਕਾਂ ਤੱਕ ਸਾਡੇ ਵੀਡੀਓ ਪਹੁੰਚਦੇ ਆ, ਕਿਹਦਾ ਕਿਹਦਾ ਫੋਨ ਸੁਣ ਲਓਗੇ ਤੁਸੀਂ? ਇਹਦੇ ਲਈ ਮੈਂ ਤੁਹਾਨੂੰ ਇੱਕ ਰਾਏ ਦੇਣਾ ਚਾਹੁੰਦਾ ਜੀ, ਇਹਨਾਂ ਦੇ ਜਿੱਦਾਂ ਦੱਸੇ ਜੀ 3 ਆਫਿਸ ਆ, ਅਸੀਂ ਐਡਰੈਸ ਉੱਪਰ ਡਿਸਕ੍ਰਿਪਸ਼ਨ 'ਤੇ ਵੀ ਦਿੱਤੇ ਹੈ। ਤੁਹਾਨੂੰ ਕੋਈ ਵੀ ਕੰਮ ਹੋਵੇ, ਤੁਹਾਨੂੰ ਇਹਨਾਂ ਦੱਸਤੀ ਇਨਫੋਰਮੇਸ਼ਨ ਦਿੱਤੀ ਹੈ, ਤੁਸੀਂ ਕੋਈ ਵੀ ਵੀਜ਼ੇ ਰਿਲੇਟਡ ਗੱਲ ਕਰਨੀ ਹੋਵੇ, ਇੱਕ ਵਾਰੀ ਵਿਜ਼ਿਟ ਕਰੋ। 10 ਵਜੇ ਤੋਂ ਲੈ ਕੇ 6 ਵਜੇ ਤੱਕ ਐਤਵਾਰ ਨੂੰ ਫ੍ਰੀ ਨਹੀਂ ਹੁੰਦੇ, ਮਤਲਬ ਸੋਮਵਾਰ ਤੋਂ ਲੈ ਕੇ ਸਿਰਫ ਸੈਟਰਡੇ ਤੱਕ ਕਿਸੇ ਵੀ ਆਫਿਸ ਜਾ ਸਕਦੇ ਹਾਂ, ਤੁਹਾਡਾ ਸਾਰੇ ਮਸਲੇ ਦਾ ਹੱਲ ਹੋਏਗਾ। ਸੋ ਤੁਸੀਂ ਜਦੋਂ ਮਰਜ਼ੀ ਇੱਥੇ ਆ ਸਕਦੇ ਜੀ। ਪਰ ਆਸਟ੍ਰੇਲੀਆ ਵਾਸਤੇ ਇੱਡੇ ਹਜ਼ਾਰਾਂ ਲੱਖਾਂ ਏਜੰਟ ਹੈਗੇ ਜੀ ਇੰਡੀਆ ਦੇ ਵਿੱਚ, ਲੋਕ ਤੁਹਾਡੇ ਕੋਲ ਕਿਉਂ ਆਉਣ ਫਿਰ? ਪੰਜਾਬ 'ਚ ਕਿੰਨੇ ਕੁ PGI ਨੇ, ਐਮਰਜੈਂਸੀ ਹੋ ਜਾਂਦੀ, ਬੰਦੇ ਨੂੰ ਕਿੱਥੇ ਲੈ ਕੇ ਜਾਂਦੇ ਹੋ? ਅਸੀਂ ਸਪੈਸ਼ਲਾਈਜ਼ਡ ਹਾਂ, ਅਸੀਂ ਉਹਦਾ ਕੰਮ ਕਰਾਉਂਦੇ ਜਿਹਦਾ ਕੰਮ ਨਹੀਂ ਹੁੰਦਾ। ਤੁਸੀਂ 2-4-5 ਵਾਰੀ ਟੱਕਰਾਂ ਮਾਰ ਲਈਆਂ, ਵੀਜ਼ੇ ਲਵਾ ਕੇ ਦੇਖ ਲਏ, ਨਹੀਂ ਲੱਗੇ, ਹੁਣ ਕੀ ਕਰਨਾ? ਹੁਣ ਸਾਡੇ ਕੋਲ ਆਉਣਾ। ਅਸੀਂ ਕਿਸੇ ਨੂੰ ਵੀ ਭੇਜ ਸਕਦੇ ਹਾਂ, ਬਿਨਾਂ ਸ਼ਰਤ ਲਾਵੇ ਬੰਦਾ ਕੋਈ ਵੀ ਆ ਕੇ ਕਿ ਭਾਅ ਜੀ ਮੈਂ ਕੈਨੇਡਾ ਜਾਣਾ, ਮੇਰੇ ਕੋਲ ਪੈਸੇ ਹੈਗੇ ਆ, ਮੈਂ 6 ਮਹੀਨੇ ਸਾਲ ਟਿਕਣ ਲਈ ਵੀ ਤਿਆਰ ਹਾਂ, ਮੈਂ ਕਿਸੇ ਨੂੰ ਵੀ ਭੇਜ ਸਕਦਾ। ਤਰੀਕੇ ਆ ਕੰਮ ਕਰਨ ਦੇ। ਜਦੋਂ ਤੁਸੀਂ ਘੋੜੇ 'ਤੇ ਸਵਾਰ ਆਉਣਾ ਨਾ ਕਿ ਸਾਨੂੰ ਭਾਈ ਮਹੀਨੇ 'ਚ ਹੀ ਭੇਜ ਦੇ, ਅਸੀਂ ਨਹੀਂ ਭੇਜ ਸਕਦੇ, ਸਾਡੇ ਵੱਲੋਂ ਰਾਮ ਰਾਮ ਹੈ। ਹੌਸਲਾ ਰੱਖੋ, ਜੰਗਾਂ ਜਿੱਤੀਆਂ ਜਾਂਦੀਆਂ, ਸਮੇਂ ਲੱਗਦਾ, ਇੱਕਦਮ ਕੁਛ ਨਹੀਂ ਹੋਣਾ। ਹਜ਼ਾਰਾਂ ਹੀ ਲੋਕ ਕੰਮ ਕਰਦੇ ਆ ਪੰਜਾਬ ਦੇ ਵਿੱਚ, ਉਹਨਾਂ ਦੇ ਵਿੱਚ ਇੱਕ ਮੈਂ ਹਾਂ। ਅੱਜ ਮੈਨੂੰ 15 ਸਾਲ ਹੋ ਗਏ ਕੰਮ ਕਰਦਿਆਂ ਨੂੰ। ਅਸੀਂ ਉਹਨੂੰ ਭੇਜਦੇ ਹਾਂ ਜਿਹੜਾ ਨਹੀਂ ਜਾ ਸਕਦਾ। ਸਾਡਾ ਇਤਿਹਾਸ ਚੈੱਕ ਕਰੋ, ਹਿਸਟਰੀ ਚੈੱਕ ਕਰੋ, ਅਸੀਂ ਕੀ ਕੀਤਾ ਅੱਜ ਤੱਕ, ਕੀ ਮਾੜਾ ਕਰ ਲਿਆ, ਕਿਹਦੇ ਨਾਲ ਠੱਗੀ ਹੋ ਗਈ। ਬੜੇ ਸੂਝਵਾਨ ਲੋਕ ਸਾਡੇ ਵੀਡੀਓ ਦੇਖਦੇ ਆ, ਬੜੇ ਲੋਕ ਪਿਆਰ ਦਿੰਦੇ ਆ, ਬੜੇ ਲੋਕ ਪੁਚਕਾਰਦੇ ਵੀ ਆ, ਬੜੇ ਇੱਜ਼ਤ ਨਾਲ ਕਮੈਂਟ ਲਿਖਦੇ ਆ। ਕੋਈ ਮੇਰੇ ਢਿੱਡ ਦੇ ਉੱਤੇ ਕਮੈਂਟ ਕਰੀ ਜਾਂਦਾ ਕਿ ਬਹੁਤ ਮੋਟਾ ਹੈ, ਤੁਸੀਂ ਮੇਰੇ ਨਾਲ ਕੋਈ ਰਿਸ਼ਤਾ ਤਾਂ ਨਹੀਂ ਬਣਾਉਣਾ। ਮੈਨੂੰ ਠੱਗ ਕਹਿੰਦੇ ਆ, ਕੀ ਠੱਗੀ ਹੈ, ਲੈਣੇ ਪੈਸੇ ਬਾਅਦ 'ਚੋਂ ਹੈ। 15 ਸਾਲ ਹੋ ਗਏ ਕੰਮ ਕਰਦੇ ਆ, ਠੱਗੀ ਹੋਈ ਕਿਤੇ ਨਾ? ਕੋਈ ਠੱਗ ਕਦੀ ਫੇਸਬੁੱਕਾਂ 'ਤੇ ਆਉਂਦੇ ਹੁੰਦੇ ਆ? ਉਹ ਤਾਂ ਲੱਭਿਆ ਨਹੀਂ, ਲੱਭਦੇ ਹੁੰਦੇ, ਉਹਨਾਂ ਦੇ ਨਾਂ ਕੀ ਹੁੰਦੇ ਆ? ਨਿੰਮਾ, ਸ਼ਿੰਦਾ, ਰਾਜੂ, ਮੇਜਾ, ਗੇਜਾ, ਸ਼ਿੰਦਾ, ਇਹ ਨਾਂ ਹੁੰਦੇ ਆ। ਅਤੇ ਦਫ਼ਤਰ ਖੋਲ੍ਹ ਕੇ ਬੈਠੇ ਹਾਂ। ਇਹ ਦਫ਼ਤਰ ਅੱਜ ਤੋਂ 15 ਸਾਲ ਪਹਿਲਾਂ ਖੁੱਲ੍ਹਿਆ ਸੀ, 2008 ਦੇ ਵਿੱਚ ਇਹ ਦਫ਼ਤਰ ਚਾਲੂ ਕੀਤਾ ਸੀ, ਅੱਜ ਵੀ ਚੱਲਦਾ ਪਿਆ। ਇਸ ਦਫ਼ਤਰ 'ਚੋਂ ਹਜ਼ਾਰਾਂ ਹੀ ਲੋਕ ਬਾਹਰ ਗਏ ਆ, ਇਸ ਦਫ਼ਤਰ ਤੋਂ 5 ਦਫ਼ਤਰ ਹੋਰ ਬਣੇ ਆ। ਇਹ ਦਫ਼ਤਰ ਵੱਡਾ ਹੋਇਆ ਵਾ, ਛੋਟਾ ਨਹੀਂ ਹੋਇਆ, ਕਿਉਂਕਿ ਲੋਕਾਂ ਦੇ ਵੀਜ਼ੇ ਲੱਗੇ ਆ। ਜਦੋਂ ਅਸੀਂ ਕਿਸੇ ਦਾ ਕੰਮ ਕਰਾਉਂਦੇ ਹਾਂ, ਅਸੀਂ ਉਹਦੇ ਲਈ ਬਹੁਤ ਵੱਡੇ ਹੋ ਜਾਂਦੇ ਹਾਂ। ਜਦੋਂ ਕਿਸੇ ਦਾ ਕੰਮ ਨਹੀਂ ਹੁੰਦਾ, ਅਸੀਂ ਉਹਦੇ ਲਈ ਠੱਗ ਹੋ ਜਾਂਦੇ ਹਾਂ। ਡਿਸੀਜਨ ਤੁਸੀਂ ਲੈਣਾ ਕਿ ਜਿਹੜੀ ਦੁਕਾਨ ਕੱਲ੍ਹ ਖੁੱਲ੍ਹੀ ਹੈ ਉੱਥੋਂ ਸੌਦਾ ਲੈਣਾ ਹੈ, ਜੇ ਕੋਈ ਬੰਦਾ 15 ਸਾਲ ਤੋਂ ਐਗਜ਼ਿਸਟ ਕਰ ਰਿਹਾ ਉਹਦੇ ਕੋਲ ਲੈਣਾ। ਇਤਿਹਾਸ ਜੁੜਿਆ ਸਾਡੇ ਨਾਲ, ਉਹਨਾਂ ਲੋਕਾਂ ਦਾ ਇਤਿਹਾਸ ਜੁੜਿਆ ਜਿਹੜੇ ਜਾ ਨਹੀਂ ਸੀ ਸਕਦੇ। ਕਿੱਥੇ ਰਹਿੰਦੇ ਹੋ ਪੰਜਾਬ 'ਚ ਤੁਸੀਂ? ਮੈਨੂੰ ਆਪਦਾ ਐਡਰੈਸ ਤਾਂ ਦੱਸੋ।
ਮੈਂ 5 ਕਿਲੋਮੀਟਰ ਦੇ ਵਿੱਚ ਬੰਦਾ ਕੱਢ ਦੂੰਗਾ ਜਿਹੜਾ ਤੁਹਾਡੇ ਗੁਆਂਢੋਂ ਭੇਜਿਆ ਹੋਊਗਾ। ਕਿਹੜਾ ਪਿੰਡ ਹੈ ਤੁਹਾਡਾ? ਹਜ਼ਾਰਾਂ ਦੀ ਤਾਦਾਦ 'ਚ ਭੇਜ ਚੁੱਕੇ ਹਾਂ ਅਸੀਂ, ਕੋਈ ਇੱਦਾਂ ਦਾ ਪਿੰਡ, ਕੋਈ ਇੱਦਾਂ ਦਾ ਕਸਬਾ ਨਹੀਂ ਜਿੱਥੋਂ ਸਾਡੇ ਕੋਲ ਦੁਨੀਆ ਨਹੀਂ ਗਈ। ਮੈਨੂੰ ਮਿਲਣਾ ਆ ਕੇ ਤੁਸੀਂ, ਇਹ ਮੇਰਾ ਕਾਰੋਬਾਰ ਹੈ, ਮੈਂ ਡਿਸਾਈਡ ਕਰਨਾ ਕਿ ਮੈਂ ਤੁਹਾਡਾ ਕੇਸ ਲੈਣਾ ਨਹੀਂ ਲੈਣਾ। ਤੁਸੀਂ ਟੈਲੀਫੋਨ ਕਰੀ ਜਾਂਦੇ ਹੋ, ਉੱਥੇ ਹਜ਼ਾਰਾਂ ਲੋਕ ਵੇਟ ਕਰਦੇ ਆ ਰੋਜ਼। ਮੈਂ ਕਿੱਦਾਂ ਤੁਹਾਨੂੰ ਫੋਨ ਦੇ ਉੱਤੇ ਦੱਸਦਾ ਕਿ ਤੁਹਾਡਾ ਵੀਜ਼ਾ ਲੱਗਣਾ ਨਹੀਂ ਲੱਗਣਾ? ਆਓ ਬੈਠੋ, ਮੇਰੇ ਨਾਲ ਚਾਹ ਪੀਓ, ਮੈਨੂੰ ਦੱਸੋ ਪ੍ਰੋਬਲਮ, ਦੱਸੋ ਪ੍ਰੋਬਲਮ ਕੀ ਆ। ਅੰਗਰੇਜ਼ੀ 'ਚ ਨੰਬਰ ਘੱਟ ਨੇ, ਪ੍ਰੋਬਲਮ ਕੀ ਆ ਪਲੱਸ ਟੂ 'ਚ ਨੰਬਰ ਘੱਟ ਨੇ, ਪ੍ਰੋਬਲਮ ਕੀ ਆ ਪੈਸੇ ਨਹੀਂ ਹੈਗੇ। ਹਰ ਸਮੱਸਿਆ ਦਾ ਹੱਲ ਹੈ, ਉਹਦੇ ਲਈ ਮਿਲਣਾ ਪੈਣਾ। ਮੇਰੀ ਵੀ ਕਪੈਸਿਟੀ ਹੈ, ਮੈਂ ਕਿੰਨੇ ਬੰਦਿਆਂ ਨੂੰ ਮਿਲੂੰਗਾ? ਮੈਂ ਸਵੇਰੇ 10 ਵਜੇ ਆਪਦਾ ਕੰਮ ਸ਼ੁਰੂ ਕਰਦਾ, 2-2:30 ਵਜੇ ਮੇਰੀ ਤਬੀਅਤ ਖਰਾਬ ਹੋ ਜਾਂਦੀ ਰੋਜ਼। 2-2:30 ਵਜੇ ਤੱਕ ਮੈਂ 150-200 ਲੋਕ ਭੁਗਤਾ ਦਿੰਦਾ। ਜਦੋਂ ਤੁਸੀਂ 100-150 ਲੋਕਾਂ ਨੂੰ ਇੱਕੋ ਚੀਜ਼ ਵਾਰ-ਵਾਰ ਸਮਝਾਉਣੀ, ਤੁਸੀਂ ਵੀ ਇਨਸਾਨ ਹੀ ਹੋ ਨਾ, ਕੋਈ ਰੋਬੋਟ ਤਾਂ ਨਹੀਂ ਹੈਗਾ ਮੈਂ ਵੀ। ਉਹਦੇ ਤੋਂ ਬਾਅਦ ਫਿਰ ਅਸੀਂ ਠੱਗ ਬਣ ਜਾਂਦੇ ਹਾਂ। ਕਿਸੇ ਕੋਲ 50,000 ਲੱਖ ਵੱਧ ਮੰਗ ਲਓ, ਕਹਿੰਦਾ ਨਾ, ਠੱਗੀ ਪਹਿਲਾਂ ਮਰਾ ਕੇ ਆਏ ਹੁੰਦੇ ਆ। ਕਿਸੇ ਨੇ 50,000 ਗਵਾ ਲਿਆ, ਕਿਸੇ ਨੇ 1,00,000 ਗਵਾ ਲਿਆ, ਸਾਨੂੰ ਆ ਕੇ ਜਾਂਦਾ, ਨਹੀਂ ਭਾਅ ਜੀ ਮੇਰੇ ਨਾਲ ਤਾਂ ਠੱਗੀ ਹੋ ਗਈ, ਤੁਹਾਡੇ ਨਾਲ ਠੱਗੀ ਹੋਈ, ਤੁਸੀਂ ਗੱਡੀ 'ਚ ਬੈਠ ਕੇ ਗਏ ਠੱਗੀ ਕਰਾਉਣ, ਤੁਸੀਂ ਫੰਡਾਂ ਦੇ ਪੈਸੇ ਦਿੱਤੇ, ਤੁਸੀਂ ਨਕਲੀ ਕਾਗਜ਼ ਬਣਵਾਏ, ਤੁਸੀਂ ਆਪਦੀ ਸਹਿਮਤੀ ਦੇ ਨਾਲ ਏਜੰਟ ਦੇ ਨਾਲ ਮਿਲ ਕੇ ਵੀਜ਼ਾ ਅਪਲਾਈ ਕੀਤਾ, ਅੱਜ ਤੁਹਾਡਾ ਵੀਜ਼ਾ ਨਹੀਂ ਲੱਗਾ, ਅੱਜ ਤੁਹਾਡੇ ਲਈ ਏਜੰਟ ਠੱਗ ਹੈ। ਜੇ ਵੀਜ਼ਾ ਲੱਗ ਜਾਂਦਾ ਤਾਂ ਉਹ ਰੱਬ ਦਾ ਰੂਪ ਸੀ। ਥੈਂਕਲੈਸ ਜੌਬ ਹੈ ਸਾਡੀ, ਕਿਸੇ ਵੀ ਏਜੰਟ ਨੂੰ ਪੰਜਾਬ ਦੇ ਵਿੱਚ ਕੋਈ ਪਸੰਦ ਨਹੀਂ ਕਰਦਾ। ਜਿਹਦਾ ਕੰਮ ਹੋ ਜਾਂਦਾ ਉਹਨੂੰ ਬਹੁਤ ਵਧੀਆ ਲੱਗਦਾ, ਜਿਹਨੂੰ ਕੰਮ ਨਹੀਂ ਹੁੰਦਾ ਉਹ ਕਹਿੰਦਾ ਜੀ ਸਾਰੇ ਏਜੰਟ ਠੱਗ ਹੈ। 5 ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਰਿਐਲਿਟੀ ਸਾਨੂੰ ਵੀ ਪਤਾ, ਅਸੀਂ ਵੀ ਫੇਸ ਕਰਦੇ ਹਾਂ ਰੋਜ਼। ਥੈਂਕਲੈਸ ਜੌਬ ਹੈ ਸਾਡੀ, ਜਿੰਨਾ ਮਰਜ਼ੀ ਚੰਗਾ ਕਰ ਲਓ, ਜਿਹਦਾ ਵੀਜ਼ਾ ਨਹੀਂ ਲੱਗਾ ਕਹਿੰਦਾ ਚੋਰ ਠੱਗ। ਲੋਕ ਜੱਜ ਬਣਦੇ ਆ ਫੇਸਬੁੱਕ 'ਤੇ ਬੈਠ ਕੇ, ਫੈਸਲਾ ਦਿੰਦੇ ਆ, ਆਲਾ ਚੱਕ ਠੱਗ ਵਾਲੇ ਵਾਰਡ ਤੂੰ ਲੈ ਜਾ। ਠੱਗੀ ਹੋਈ ਕਿਹਦੇ ਨਾਲ ਹੈ? ਮਾਫ਼ੀ ਚਾਹਵਾਂਗਾ ਜੇ ਕਿਸੇ ਨੂੰ ਮੇਰੀ ਗੱਲਾਂ ਹਰਟ ਹੋਈਆਂ ਹੋਣ। ਕਲਪਦਾ ਵਾ ਮਨ, ਜਦੋਂ ਤੁਸੀਂ ਵਪਾਰ ਕਰਦੇ ਪਏ ਹੋ, ਤੁਸੀਂ ਇਮਾਨਦਾਰ ਹੋ, ਤੁਹਾਨੂੰ ਇਮਾਨਦਾਰ ਰਹਿਣ ਵੀ ਨਹੀਂ ਦੇਣਾ ਚਾਹੁੰਦੇ। ਕੀ ਕਮੈਂਟ ਆਊਗਾ, ਕੀ ਐਲੀਗੇਸ਼ਨ ਲੱਗਦਾ, ਵੀਜ਼ਾ ਨਹੀਂ ਲਵਾਇਆ? ਮੈਂ ਲਵਾਉਣਾ ਸੀ, ਤੇਰਾ ਵੀਜ਼ਾ ਨਹੀਂ ਲੱਗਾ, ਤੇਰੇ ਨੰਬਰ ਘੱਟ ਹੈ, ਤੇਰੇ ਬੈਂਡ ਘੱਟ ਹੈ। ਅਸੀਂ ਤਾਂ ਯਾਰ ਕੋਸ਼ਿਸ਼ ਕਰਦੇ ਹਾਂ ਨਾ, ਸਾਡੀਆਂ ਕੋਸ਼ਿਸ਼ਾਂ ਕਾਮਯਾਬ ਹੁੰਦੀਆਂ, ਤੂੰ ਹੌਸਲਾ ਰੱਖ, ਟਿਕਟ ਸਾਡੇ ਕੋਲ 2-4 ਮਹੀਨੇ, 5-6 ਮਹੀਨੇ ਵੀਜ਼ਾ ਲੱਗ ਜਾਊਗਾ। ਅਗਲੇ ਵੀਜ਼ਾ ਦੇ ਨਹੀਂ ਦਿੰਦੇ, ਉਹਨਾਂ ਕੋਲ 28 ਲੱਖ ਐਪਲੀਕੇਸ਼ਨ ਹੈ ਯਾਰ, ਮੇਰੇ ਕਿਸੇ ਤਾਂ ਥੋੜ੍ਹੀ ਵੀਜ਼ਾ ਦੇ ਦੇਣਾ। ਮੈਨੂੰ ਤਾਂ ਢੰਗ ਪਤਾ, ਮੈਨੂੰ ਤਾਂ ਚੋਰ ਮੋਰੀ ਪਤਾ, ਤੁਹਾਨੂੰ ਵਾੜਨਾ ਕਿੱਧਰ ਦੀ ਹੈ, ਤੁਹਾਨੂੰ ਕਨੇਡਾ ਪਹੁੰਚਾਉਣਾ ਕਿੱਦਾਂ। ਹੁਣ ਮੈਨੂੰ ਉੱਥੇ, ਮੈਂ ਕੋਈ ਕਾਲਜ ਯੂਨੀਵਰਸਿਟੀ ਥੋੜ੍ਹੇ ਤੁਹਾਡੇ ਕਿਤੇ ਦਾਖਲਾ ਕਰਾ ਦੇਣਾ, ਮੇਰੇ ਮਰਜ਼ੀ ਦੇ ਕਾਲਜ ਥੋੜ੍ਹੀ ਤੁਸੀਂ ਚੱਲ ਜਾਓਗੇ। ਮੇਰਾ ਕੰਮ ਤੁਹਾਨੂੰ ਠੀਕ ਠਾਕ ਵੀਜ਼ਾ ਲੈ ਕੇ ਪਹੁੰਚਾਉਣਾ ਹੈ ਉੱਥੇ। ਹੋਰ ਕੀ ਕਹਿਣਾ ਚਾਹੁੰਦੇ ਜੀ? ਅਸੀਂ ਪੈਸੇ ਬਾਅਦ 'ਚੋਂ ਲੈਂਦੇ ਹਾਂ। ਆਹ ਬੜੀ ਇੰਪੋਰਟੈਂਟ ਗੱਲ ਹੈ ਜੀ, ਇਹ ਸੁਣਨ ਵਾਲੀ ਗੱਲ ਹੈ, ਖਾਸ ਕਰਕੇ ਉਹਨਾਂ ਲਈ ਜਿਹੜੇ ਕਮੈਂਟ ਕਰਦੇ ਆ ਕਿ ਮੈਂ ਪੈਸੇ ਦੇ ਦਿੱਤੇ, ਮੇਰੇ ਪੈਸੇ ਨਹੀਂ ਫਸ ਗਏ, ਕੋਈ ਮੇਰਾ ਪੈਸਾ, ਮਤਲਬ ਉਹਨੂੰ ਰਿਲੇਟ ਕਰਕੇ ਜੀ, ਇਹ ਜਿਹੜੀ ਤੁਸੀਂ ਜਿਹੜੀ ਸਕੀਮ ਲਾਈ ਹੋਈ ਹੈ ਆਸਟ੍ਰੇਲੀਆ ਦੀ, ਇਹਦਾ ਪੂਰਾ ਥੋੜ੍ਹਾ ਸਿਸਟਮ ਸਮਝਾਓ ਜੀ। ਜਿਹਨੇ ਵੀ ਆਸਟ੍ਰੇਲੀਆ ਜਾਣਾ, ਪਹਿਲਾਂ ਉੱਥੇ ਪੈਸੇ ਤਾਰਨੇ ਪੈਂਦੇ ਆ, ਫਿਰ ਤੁਹਾਡੀ ਸੀ ਓ ਹੀ ਆਉਂਦੀ ਹੈ, ਫਿਰ ਤੁਹਾਡਾ ਕੇਸ ਅੰਬੈਸੀ ਨੂੰ ਜਾਂਦਾ। ਅਸੀਂ ਪੈਸੇ ਲੈਣੇ ਬਾਅਦ 'ਚੋਂ ਹੈ, ਜਦੋਂ ਪੈਸੇ ਲੈਣੇ ਬਾਅਦ 'ਚੋਂ ਹੈ ਤਾਂ ਫਿਰ ਠੱਗੀ ਕਾਹਦੀ ਹੋ ਗਈ? ਤੁਸੀਂ ਕਿਸੇ ਦਾ ਫੋਨ ਨਾ ਚੁੱਕੋ, ਤੁਸੀਂ ਤਾਂ ਠੱਗ ਬਣ ਗਏ। ਤੁਸੀਂ ਕਿਸੇ ਦਾ ਦਫ਼ਤਰ ਆ ਗਿਆ, ਅਗਲਾ ਤੁਹਾਡੇ ਕੋਲ ਸਵੇਰੇ ਜਲਦੀ ਆ ਗਿਆ, ਸ਼ਾਮ ਨੂੰ ਲੇਟ ਆ ਗਿਆ, ਜਦੋਂ ਤੱਕ ਸਾਡੀ ਕਿਸੇ ਨਾਲ ਡੀਲਿੰਗ ਹੀ ਨਹੀਂ ਹੋਈ, ਜਦੋਂ ਤੱਕ ਪੈਸੇ ਨੂੰ ਹੀ ਨਹੀਂ ਟੱਚ ਕੀਤਾ ਗਿਆ, ਤਾਂ ਠੱਗੀ ਨਹੀਂ ਹੋਈ। ਇਹ ਮਸਲਾ ਸਾਰਿਆਂ ਵਾਸਤੇ ਨਹੀਂ ਹੈ, ਜਿਹਦੇ ਬੈਂਡ ਨਹੀਂ ਆਉਂਦੇ ਪਏ, ਜਿਹਦੀ ਪੜ੍ਹਾਈ 'ਚ ਗੈਪ ਪੈ ਗਿਆ, ਜਿਹੜਾ 4 ਵਾਰੀ ਰਿਫਿਊਜ਼ ਹੋ ਗਿਆ,
ਉਹਨੂੰ ਅਸੀਂ ਚੰਗੇ ਨਹੀਂ ਲੱਗਦੇ। ਜਿਹਦਾ ਵੀਜ਼ਾ ਲੱਗ ਜਾਂਦਾ ਉਹਦੇ ਲਈ ਅਸੀਂ ਬਹੁਤ ਵਧੀਆ ਹੋ ਜਾਂਦੇ ਹਾਂ, ਅਸੀਂ ਪੈਸੇ ਬਾਅਦ 'ਚੋਂ ਲੈਣੇ ਆ, ਕੰਮ ਕਰਾ ਕੇ ਲੈਣੇ ਆ। 7-8 ਸਾਲ ਪਹਿਲਾਂ ਇਹ ਚੀਜ਼ ਸ਼ੁਰੂ ਕੀਤੀ ਸੀ, ਅੱਜ ਸਾਰੇ ਲੋਕ ਫੋਲੋ ਕਰਦੇ ਨੇ, ਸਾਰਿਆਂ ਨੂੰ ਫਾਇਦਾ, ਪੈਸੇ ਬਾਅਦ 'ਚੋਂ ਦੇਣ ਵਾਲੇ ਨੂੰ ਵੀ ਫਾਇਦਾ, ਲੈਣ ਵਾਲੇ ਨੂੰ ਵੀ ਫਾਇਦਾ। ਦੇਣ ਵਾਲੇ ਨੂੰ ਇਹ ਟੈਨਸ਼ਨ ਹੈ ਵੀ ਮੇਰੇ ਨਾਲ ਠੱਗੀ ਨਹੀਂ ਹੋ ਰਹੀ, ਲੈਣ ਵਾਲੇ ਨੂੰ ਇਹ ਵੀ ਮੇਰੇ ਨਾਲ ਕੋਈ ਲਿਟੀਗੇਸ਼ਨ ਨਹੀਂ ਹੈਗੀ, ਵੀਜ਼ਾ ਲੱਗ ਗਿਆ ਅਗਲਾ ਜਹਾਜ਼ 'ਚ ਬੈਠੂਗਾ, ਆਰਾਮ ਨਾਲ ਚਲੇ ਜਾਊਗਾ। ਨਕਲੀ ਕਾਗਜ਼ ਜਦੋਂ ਅਸੀਂ ਲਾਉਂਦੇ ਹਾਂ ਫਿਰ ਸਾਡਾ ਬੇੜਾ ਗਰਕ ਹੁੰਦਾ, ਇੱਕ ਨਕਲੀ ਕਾਗਜ਼ ਸਾਰੀ ਜ਼ਿੰਦਗੀ ਲਈ ਬੈਨ ਕਰਾ ਦਿੰਦਾ। ਇਹ ਰੋਜ਼ੀ ਰੋਟੀ ਦਾ ਮਸਲਾ ਹੈ, ਸਾਨੂੰ ਸਮਝਣਾ ਪੈਣਾ। ਲੋਕ ਆਪਦੀ ਰੋਜ਼ੀ ਰੋਟੀ ਵਾਸਤੇ ਬਾਹਰ ਜਾਂਦੇ ਆ, ਕੋਈ ਸ਼ੌਂਕ ਨਹੀਂ ਹੈ ਕਿਸੇ ਨੂੰ ਵੀ ਆਪਦਾ ਬੱਚਾ ਦੂਰ ਭੇਜਣ ਦਾ। ਹਰ ਮਾਂ ਬਾਪ ਚਾਹੁੰਦਾ ਉਹਦਾ ਬੱਚਾ ਉਹਦੇ ਕੋਲ ਰਹੇ। ਜੇ ਲੋਕ ਚਾਹੁੰਦੇ ਨੇ ਕਿ ਬੱਚੇ ਕਾਮਯਾਬ ਕਰਨੇ ਆ, ਬਾਹਰ ਭੇਜਣਾ, ਜ਼ਰੂਰ ਬਾਹਰ ਭੇਜੋ, ਕੁਛ ਸਿੱਖਣ ਲਈ ਭੇਜੋ, ਚੰਗੀ ਜਗ੍ਹਾ 'ਤੇ ਭੇਜੋ, ਇਮਾਨਦਾਰੀ ਨਾਲ ਭੇਜੋ। ਜਦੋਂ ਨਕਲੀ ਕਾਗਜ਼ ਬਣਾਉਂਦੇ ਹੋ ਬੇੜਾ ਗਰਕ ਹੋ ਜਾਂਦਾ। ਤੁਸੀਂ ਕੈਨੇਡਾ ਜਾਣਾ, ਅਸੀਂ ਤਾਂ ਵੀ ਪੈਸੇ ਬਾਅਦ 'ਚੋਂ ਲਵਾਂਗੇ, ਤੁਹਾਡਾ ਪ੍ਰੋਫਾਈਲ ਹੋਣਾ ਚਾਹੀਦਾ, ਤੁਸੀਂ ਯੂਨੀਵਰਸਿਟੀ 'ਚ ਦਾਖਲਾ ਲੈਣ ਲਈ ਤਿਆਰ ਹੋਵੋ। ਜੇ ਤੁਸੀਂ ਕਮਰਿਆਂ ਵਾਲੇ ਕਾਲਜ 'ਚ ਜਾਣਾ ਜਿੱਥੇ ਕਲਾਸਾਂ ਨਹੀਂ ਲੱਗਦੀਆਂ, ਅਸੀਂ ਨਹੀਂ ਭੇਜ ਸਕਦੇ, ਅਸੀਂ ਰਿਜ਼ਲਟ ਦੇਵਾਂਗੇ ਤੁਹਾਨੂੰ। ਕੈਨੇਡਾ ਦਾ ਰਿਜ਼ਲਟ ਵੀ ਦੇਵਾਂਗੇ, ਉਹਨੂੰ ਦੇਵਾਂਗੇ ਜਿਹੜੇ ਕੋਲ 1 ਕਰੋੜ ਰੁਪਈਏ ਦਾ ਬਜਟ ਹੈ। ਤੁਸੀਂ 10-15-20 ਲੱਖ ਰੁਪਇਆ ਵਿਆਜ 'ਤੇ ਲੈ ਲਿਆ ਕਿਸੇ ਕੋਲੋਂ, ਤੁਸੀਂ ਕੋਈ ਮਕਾਨ ਵੇਚ ਕੇ ਕਿਹਾ ਪੈਸੇ ਸਾਡੇ ਕੋਲ ਆ ਗਏ ਸਾਨੂੰ ਭੇਜ ਦੇ, ਮੈਂ ਨਹੀਂ ਭੇਜ ਸਕਦਾ। 4 ਸਾਲ ਦੀ ਪੜ੍ਹਾਈ ਹੈ, 1 ਕਰੋੜ ਰੁਪਈਆ ਖਰਚਾ ਆਉਣਾ, 4 ਸਾਲਾਂ ਜਾਣਾ। ਜਿਹੜੇ ਮਾਂ ਬਾਪ ਕੋਲ ਇੰਨੇ ਪੈਸੇ ਹੈਗੇ ਆ ਉਹ ਜ਼ਰੂਰ ਸਾਡੇ ਨਾਲ, ਜਿਹਨਾਂ ਕੋਲ ਹੈ ਨਹੀਂ ਜੀ, ਜਿਹੜੇ ਗਰੀਬ ਪਰਿਵਾਰ ਆ, ਮਤਲਬ ਉਹ ਆਪਣੇ ਬੱਚੇ ਇੱਥੇ ਰੱਖਣ, ਜਾਂ ਉਹਨਾਂ ਵੀ ਇਸ 'ਤੇ ਵੀ ਕੁਛ ਹੈਗਾ ਜੀ? ਉਹਦੇ ਲਈ ਆਸਟ੍ਰੇਲੀਆ ਖੁੱਲ੍ਹਾ ਜੀ, ਆਸਟ੍ਰੇਲੀਆ ਚੱਲ ਜਾਵੇ, 6 ਮਹੀਨੇ ਦੀ ਫੀਸ ਨਾਲ ਵੀਜ਼ਾ ਲੱਗ ਜਾਂਦਾ ਜੀ। ਉਹਦਾ ਕਿੰਨਾ ਬਜਟ ਹੁੰਦਾ ਜੀ ਅਪਰੋਕਸੀਮੇਟ? ਡਿਪੈਂਡ ਕਰਦਾ ਜੇ ਕਾਲਜ 'ਚ ਜਾਂਦੇ 8-10 ਲੱਖ ਰੁਪਇਆ ਲੱਗਦਾ, ਯੂਨੀਵਰਸਿਟੀ ਜਾਂਦੇ ਆ 15-20 ਲੱਖ ਰੁਪਏ ਲੱਗਦਾ। ਸੋ ਇਨਫੋਰਮੇਸ਼ਨ ਲੈਣ ਲਈ ਇਹਨਾਂ ਦੇ ਜਿਹੜੇ ਐਡਰੈਸ ਹੈਗੇ ਦੇਤੇ ਜੀ, ਆ ਕੇ ਤਸੱਲੀ ਕਰੋ। ਕਿਸੇ ਵੀ ਕੰਟਰੀ 'ਤੇ ਸਟੂਡੈਂਟ ਵੀਜ਼ੇ 'ਤੇ ਤੁਸੀਂ ਜਾਣਾ ਹੋਵੇ, ਤੁਹਾਡੇ ਬੱਚੇ ਨੇ ਜਾਣਾ ਹੋਵੇ, ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ ਤਾਂ ਕਿ ਰਾਈਟ ਇਨਫੋਰਮੇਸ਼ਨ ਰਾਈਟ ਲੋਕਾਂ ਤੱਕ ਪਹੁੰਚ ਸਕੇ। ਤਸੱਲੀ ਕਰਕੇ ਬੇਸ਼ੱਕ ਇਹਨਾਂ ਤੋਂ ਤੁਸੀਂ ਵੀਜ਼ੇ ਲਵਾਓ, 4 ਜਗ੍ਹਾ ਟਰਾਈ ਕਰੋ, ਪੁੱਛੋ ਇੱਧਰ ਉੱਧਰ, ਆਂਢ ਗੁਆਂਢ ਸਭ ਜਗ੍ਹਾ ਪੁੱਛੋ, ਕਰੋ ਆਪਣੇ ਮਨ ਦੀ, ਲੇਕਿਨ ਇੱਕ ਵਾਰੀ ਆ ਕੇ ਟਰਾਈ ਜ਼ਰੂਰ ਕਰੋ, ਕਿਉਂਕਿ ਤਸੱਲੀ ਕਰਨ ਦੇ ਕੋਈ ਚਾਰਜਿਸ ਨਹੀਂ ਹੈ, ਬਿਲਕੁਲ ਫ੍ਰੀ ਹੈ। ਔਰ ਲੋਕਾਂ ਤੱਕ ਵੀਡੀਓ ਜ਼ਰੂਰ ਪਹੁੰਚਾਇਆ ਕਰੋ ਤਾਂ ਕਿ ਲੋਕਾਂ ਤੱਕ ਇਹ ਨਵੀਂ ਇਨਫੋਰਮੇਸ਼ਨ ਪਹੁੰਚ ਸਕੇ। ਸੋ ਅੱਜ ਲਈ ਇੰਨਾ ਹੀ, ਮਿਲਾਂਗੇ ਨੈਕਸਟ ਵੀਡੀਓ 'ਚ। ਥੈਂਕ ਯੂ ਸੋ ਮਚ ਜੀ।